पंजाब में भ्रष्टाचार में लिप्त 300 से ज्यादा अधिकारियों कर्मचारियों को जेल के अंदर कर दिया गया है। सीएम भगवंत मान ने इस बारे में जानकारी दी। दरअसल एक साल पहले पंजाब में आम आदमी पार्टी की सरकार बनने के बाद सीएम मान ने भ्रष्टाचार पर लगाम लगाने के लिए एक एंटी करप्शन हेल्पलाइन नंबर 9501200200 जारी किया था, जहां सीएम मान ने सोशल मीडिया पर लाइव आकर बताया कि एंटी करप्शन हेल्पलाइन नंबर जारी होने के बाद एक साल के अंदर 300 से अधिक अधिकारी कर्मचारी जेल जा चुके हैं। सीएम मान ने कहा कि शिकायत मिलने के बाद तुरंत एक्शन लिया जाएगा। पंजाब के लोगों के खून पसीने की कमाई हम व्यर्थ नहीं जाने देंगे। मान ने कहा कि पंजाब को भ्रष्टाचार मुक्त कराना ही हमारा वादा ही नहीं बल्कि गारंटी है। हम पंजाब के सरकारी दफ्तरों को भ्रष्टाचार मुक्त बनाएंगे। मार्च 2022 ਦੇ ਵਿੱਚ ਜਦੋਂ ਆਮ ਲੋਕਾਂ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤਾਂ ਅਸੀਂ ਆਉਂਦੇ ਹੀ ਫੈਸਲਾ ਕੀਤਾ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ। ਉਹਦੇ ਲਈ ਅਸੀਂ ਪਹਿਲਾ ਕਦਮ ਚੁੱਕਿਆ ਕਿ ਭ੍ਰਿਸ਼ਟਾਚਾਰ ਵਿਰੁੱਧ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਲੋਕਾਂ ਲਈ, ਕਿ ਜੇ ਤੁਹਾਡੇ ਤੋਂ ਕੋਈ ਅਫਸਰ, ਕੋਈ ਮੁਲਾਜ਼ਮ ਸਰਕਾਰੀ ਦਫ਼ਤਰਾਂ ਦੇ ਵਿੱਚ ਕਿਸੇ ਕੋਈ ਕੰਮ ਕਰਾਉਣ ਦੇ ਸਰਕਾਰ ਦੀ ਫੀਸ ਤੋਂ ਅਲੱਗ ਪੈਸੇ ਮੰਗਦਾ, ਵੱਧ ਪੈਸੇ ਮੰਗਦਾ, ਤਾਂ ਉਹਦੀ ਆਡੀਓ ਜਾਂ ਉਹਦੀ ਵੀਡੀਓ ਬਣਾ ਕੇ ਜਾਂ ਉਹਦੀ ਵੈਸੇ ਸ਼ਿਕਾਇਤ ਜਿਹੜੀ ਹੈ ਤੁਸੀਂ ਉਸ ਨੰਬਰ 'ਤੇ ਕਰ ਸਕਦੇ। ਸਾਲ ਹੋ ਗਿਆ ਅੱਜ ਇਸ ਹੈਲਪਲਾਈਨ ਨੂੰ ਜਾਰੀ ਕੀਤਿਆਂ ਨੂੰ। 300 ਤੋਂ ਵੱਧ ਵੱਖ ਵੱਖ ਮਹਿਕਮਿਆਂ ਦੇ ਜਿਹੜੇ ਭ੍ਰਿਸ਼ਟਾਚਾਰੀ ਜਿਨ੍ਹਾਂ ਦੀ ਸ਼ਿਕਾਇਤ ਆਈ ਸੀ ਉਹ ਅੱਜ ਜੇਲ੍ਹ ਦੇ ਵਿੱਚ ਨੇ, ਕੇਸ ਚੱਲ ਰਹੇ ਨੇ। ਆਮ ਆਦਮੀ ਪਾਰਟੀ ਐਂਟੀ ਕਰਪਸ਼ਨ ਮੂਵਮੈਂਟ 'ਚੋਂ ਨਿਕਲੀ ਹੈ, ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ 'ਚੋਂ ਨਿਕਲੀ ਹੈ। ਅਤੇ ਮੈਂ ਫਿਰ ਤੁਹਾਨੂੰ ਕਹਿਣਾ ਕਿ ਭ੍ਰਿਸ਼ਟਾਚਾਰ ਵਿਰੋਧੀ ਜਿਹੜਾ ਫੋਨ ਨੰਬਰ ਹੈ, ਹੈਲਪਲਾਈਨ ਨੰਬਰ ਹੈ, ਉਹ ਤੁਹਾਡੀ ਸਕਰੀਨ 'ਤੇ ਆ ਰਿਹਾ ਹੈ, ਅਤੇ ਤੁਸੀਂ ਉਸ ਨੰਬਰ 'ਤੇ ਕਾਲ ਕਰੋ। ਕੋਈ ਡਰ ਜਾਂ ਭੈ ਜਾਂ ਕੋਈ ਆਪਣੇ ਮਨ ਦੇ ਵਿੱਚ ਸ਼ੰਕਾ ਸ਼ਿਕਵਾ ਨਹੀਂ ਰੱਖਣਾ। ਅਸੀਂ ਕਾਰਵਾਈ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਉਹ ਭ੍ਰਿਸ਼ਟਾਚਾਰ ਮੁਕਤ ਹੋਵੇ, ਅਤੇ ਲੋਕਾਂ ਦੀਆਂ ਖੱਜਲ ਖੁਆਰੀਆਂ ਬਚਣ, ਅਤੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦਾ ਇੱਕ ਇੱਕ ਪੈਸਾ ਜਿਹੜਾ ਉਹਨੂੰ ਬਚਾਉਣਾ ਅਤੇ ਉਹਨੂੰ ਲੋਕਾਂ ਦੇ ਕੰਮਾਂ 'ਤੇ ਲਾਉਣਾ, ਇਹ ਸਾਡੀ ਸਰਕਾਰ ਦਾ ਵਾਅਦਾ ਵੀ ਹੈ ਅਤੇ ਗਰੰਟੀ ਵੀ ਹੈ। ਸੋ ਮੈਂ ਇੱਕ ਵਾਰੀ ਫਿਰ ਤੁਹਾਨੂੰ ਯਾਦ ਕਰਾਉਣਾ ਕਿ ਇੱਕ ਸਾਲ ਪਹਿਲਾਂ ਹੈਲਪਲਾਈਨ ਨੰਬਰ ਜਾਰੀ ਕੀਤੀ ਸੀ ਐਂਟੀ ਕਰਪਸ਼ਨ ਮੂਵਮੈਂਟ ਦੀ, ਉਹੀ ਨੰਬਰ ਜਿਹੜਾ ਉਹ ਚੱਲ ਰਿਹਾ। 300 ਤੋਂ ਵੱਧ ਲੋਕਾਂ ਨੂੰ ਅਸੀਂ ਭ੍ਰਿਸ਼ਟਾਚਾਰ ਵਿਰੋਧੀ ਐਕਟ ਲਗਾ ਕੇ ਅਤੇ ਉਹ ਅੰਦਰ ਕਰ ਚੁੱਕੇ ਹਾਂ, ਕੇਸ ਚੱਲ ਰਹੇ ਨੇ। ਜਦੋਂ ਵੀ ਤੁਸੀਂ ਕੋਈ ਵੀਡੀਓ ਭੇਜੋਗੇ ਜਾਂ ਕੋਈ ਆਡੀਓ ਭੇਜੋਗੇ ਜਾਂ ਕੋਈ, ਤਾਂ ਸਾਡੇ ਕੋਲ ਡਿਟੇਲ ਆ ਜਾਂਦੀ ਹੈ ਅਤੇ ਅਸੀਂ ਤੁਰੰਤ ਉਹ ਐਕਸ਼ਨ ਉਸ ਅਧਿਕਾਰੀ 'ਤੇ ਜਾਂ ਉਸ ਅਫਸਰ 'ਤੇ ਜਾਂ ਉਸ ਮੁਲਾਜ਼ਮ 'ਤੇ ਲੈਂਦੇ ਹਾਂ, ਤਾਂ ਕਿ ਪੰਜਾਬ ਦੇ ਦਫ਼ਤਰ ਜਿਹੜੇ ਨੇ, ਪੰਜਾਬ ਦੇ ਸਰਕਾਰੀ ਦਫ਼ਤਰ ਜਾਂ ਜਿੱਥੇ ਵੀ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਕਰਪਸ਼ਨ ਦਾ, ਉਹ ਖੱਜਲ ਖੁਆਰੀ ਜਿਹੜੀ ਹੈ ਉਹ ਰੁਕ ਸਕੇ। ਇਹ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਵਿਰੋਧੀ ਲਹਿਰ ਦੇ ਵਿੱਚੋਂ ਨਿਕਲੀ ਹੋਈ ਹੈ ਅਤੇ ਅਸੀਂ ਪੰਜਾਬ ਨੂੰ ਵੀ ਭ੍ਰਿਸ਼ਟਾਚਾਰ ਮੁਕਤ ਕਰਨਾ ਹੈ। ਇਹ ਸਾਡਾ ਵਾਅਦਾ ਵੀ ਹੈ, ਗਰੰਟੀ ਵੀ ਹੈ। ਇਨਕਲਾਬ ਜ਼ਿੰਦਾਬਾਦ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅੱਜ ਪ੍ਰਕਾਸ਼ ਟੀਵੀ ਔਰ ਬੈਲ ਆਇਕਨ ਦਬਾਨਾ ਨਾ ਭੁਲੇਂ।